ਰਾਤੀ ਨੇ ਇੱਕ ਸਾਊਂਡ ਬੜਾ ਵਾਇਰਲ ਹੋਇਆ ਪਿਆ ਸ਼ਬਾਜ਼ ਸ਼ਰੀਫ ਦਾ। ਉਹਨੇ ਆ ਜਦੋਂ ਵੀ ਤੁਸੀਂ ਇਤਜਾਜ ਕਰਨਾ ਹੈ ਨਾ, ਤੁਸੀਂ ਊ ਕਰਨਾ ਹੈ। ਤੈਨੂੰ ਕੀ ਹੋਇਆ? ਕੀ ਹੋਇਆ ਓ ਭਾਈ, ਤੈਨੂੰ ਰੌਲਾ ਕੀ ਏ? ਇਤਜਾਜ ਕਰਦਾ ਪਿਆ। ਤੈਨੂੰ ਕਾਹਦੇ ਇਤਜਾਜ ਦੀ ਪੈ ਗਈ? ਤੈਨੂੰ ਕੀ ਹੋ ਗਿਆ? ਬਾਈ ਸ਼ਰੀਫ ਨੇ ਆਖਿਆ ਹੈ ਵੀ ਜਿਹਨੂੰ ਕੋਈ ਮੁਸੀਬਤ ਹੋਵੇ ਨਾ ਭਾਈ, ਉਹ ਇਤਜਾਜ ਕਰੇ ਤੇ ਕਰੇ ਊ। ਓ ਭਾਈ, ਇਤਜਾਜ ਕਰਦਾ ਕਾਹਦਾ ਪਿਆ? ਤੈਨੂੰ ਗਾਂ ਨਹੀਂ ਬੋਲਦੀ ਪਈ ਭਾਈ, ਇਤਜਾਜ ਤਾਂ ਕਰ ਰਿਹਾ।